3 ਆਪਰੇਟਿਵ ਕਾਬੂ ਕੀਤੇ ਗਏ ਨੇ। ਹਾਲਾਂਕਿ ਪੁੱਛਗਿੱਛ 'ਚ ਕਈ ਖੁਲਾਸੇ ਹੋ ਰਹੇ ਨੇ ਅਤੇ ਇਹਨਾਂ ਦਾ ਜਿਹੜਾ ਮਾਸਟਰ ਮਾਇੰਡ ਹੈ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਨਵਪ੍ਰੀਤ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਜੋ ਕਿ ਫਿਲਹਾਲ ਟਰਕੀ 'ਚ ਹੈ। ਇਹ ਪੂਰਾ ਨੈਕਸਸ ਕਿਸ ਤਰ੍ਹਾਂ ਚੱਲ ਰਿਹਾ? ਹਾਲਾਂਕਿ ਇਹ ਉਹੀ ਨੈਕਸਸ ਹੈ, ਦਿੱਲੀ ਪੁਲਿਸ ਨੇ 2021 ਦੇ ਵਿੱਚ ਵੱਡੀ ਖੇਪ ਜਿਹੜੀ ਹੈ ਉਹ ਫੜੀ ਗਈ ਸੀ, ਉਹਦੇ ਵਿੱਚ ਵੀ ਜਿਹੜਾ ਇਹ ਮੇਨ ਕਿੰਗ ਪਿਨ ਹੈ ਉਹ ਇਨਵੋਲਵ ਸੀਗਾ। ਅਤੇ ਹੁਣ ਪੰਜਾਬ ਪੁਲਿਸ ਵੱਲੋਂ ਇੱਕ ਸਫਲਤਾ ਹਾਸਿਲ ਕੀਤੀ ਹੈ, 48 ਕਿਲੋ ਹੀਰੋਇਨ ਦੇ ਨਾਲ 21 ਲੱਖ ਕੈਸ਼ ਮਸ਼ੀਨ ਜਿਹੜੀ ਹੈਗੀ ਹੈ ਨੋਟ ਗਿਰਨ ਦੀ, ਇਸ ਦੇ ਨਾਲ ਲਗਜ਼ਰੀ ਗੱਡੀਆਂ ਵੀ ਰਿਕਵਰ ਕੀਤੀ ਗਈ ਹੈ। ਇਹਨਾਂ ਦੀ ਮੋਟੋਸ ਆਪਰਾਂਡੀ ਕੀ ਹੁੰਦੀ ਸੀ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਇਹ ਟਰਾਂਸ ਬਾਰਡਰ ਜਿਹੜਾ ਇਰਾਨ, ਅਫਗਾਨਿਸਤਾਨ, ਟਰਕੀ, ਕੈਨੇਡਾ, ਪਾਕਿਸਤਾਨ, ਇਹਨਾਂ ਦੇ ਸਾਰਿਆਂ ਤੇ ਤਾਰ ਜੁੜੇ ਹੋਏ ਨੇ ਔਰ ਇੱਕ ਵੱਡਾ ਨੈਕਸਸ ਕੰਮ ਕਰ ਰਿਹਾ ਡਰੱਗ ਤਸਕਰੀ ਦਾ। ਕਿਸ ਤਰ੍ਹਾਂ ਇਹ ਕੰਮ ਕਰ ਰਿਹਾ? ਇਹਨਾਂ ਦੇ ਵੱਖ ਵੱਖ ਜਿਹੜੇ ਸਪਲਾਇਰਸ ਨੇ, ਇੱਕ ਟਰਾਂਸ ਬਾਰਡਰ ਜਿਹੜੀ ਸਪਲਾਈ ਹੁੰਦੀ ਹੈ, ਉਸ ਤੋਂ ਬਾਅਦ ਵੱਖ ਵੱਖ ਜਿਹੜੀ ਗੱਡੀਆਂ ਤੇ ਨੰਬਰ ਪਲੇਟਸ ਜਾਲੀ ਲਾ ਕੇ ਔਰ ਲਗਜ਼ਰੀ ਗੱਡੀਆਂ ਤੇ, ਔਰ ਇਹਦੇ ਵਿੱਚ ਇੱਕ ਮਹਿਲਾ ਵੀ ਕਾਬੂ ਕੀਤੀ ਗਈ ਹੈ ਜੋ ਕਿ ਕਾਫੀ ਇਹਦੇ ਵਿੱਚ ਅਹਿਮ ਰੋਲ ਦਾ ਦੱਸਿਆ ਗਿਆ ਹੈ ਕਿ ਉਹਦੀ ਮਦਦ ਨਾਲ ਕਾਫੀ ਚੀਜ਼ਾਂ ਨੂੰ ਲੈ ਕੇ ਇਹ ਸਪਲਾਈ ਤੇ ਜਿਹੜਾ ਹੈਗਾ ਉਹ ਕਰਦੇ ਸੀਗੇ, ਬਾਰਡਰਸ ਏਰੀਆ ਤੇ ਜਿਹੜਾ ਲਾ ਕੇ ਅੱਗੇ ਸਪਲਾਈ ਕਰਦੇ। ਇੱਕ ਵੱਡਾ ਨੈਕਸਸ ਜਿਹੜਾ ਉਹ ਪੁਲਿਸ ਨੇ ਬ੍ਰੇਕਡਾਊਨ ਕੀਤਾ ਔਰ ਕਿਸ ਤਰ੍ਹਾਂ ਇਹ ਨੈਕਸਸ ਚੱਲ ਰਿਹਾ ਸੀਗਾ, ਕਿੱਥੇ ਕਿੱਥੇ ਸਪਲਾਈ ਹੋ ਰਹੀ ਸੀ, ਇਹ ਕਿਹਨੂੰ ਕਿਹਨੂੰ ਜਾ ਰਹੀ ਸੀ ਪੰਜਾਬ ਦੇ ਨਾਲ ਨਾਲ, ਕਿਉਂਕਿ ਦੱਸਿਆ ਜਾ ਰਿਹਾ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਕਿ ਗੁਜਰਾਤ ਦੇ ਵਿੱਚ ਸੀ ਪੋਰਟ ਦੇ ਜ਼ਰੀਏ ਜੰਮੂ ਕਸ਼ਮੀਰ ਦੇ ਜਿਹੜੇ ਲਿੰਕ ਸਾਹਮਣੇ ਆ ਰਹੇ ਨੇ ਔਰ ਪੰਜਾਬ 'ਚ ਕਿਸ ਤਰ੍ਹਾਂ ਨੈਕਸਸ ਕੰਮ ਕਰ ਰਿਹਾ ਸੀਗਾ, ਕਿਸ ਤਰ੍ਹਾਂ ਲੈ ਕੇ ਆਉਂਦੇ ਸੀਗੇ, ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਜਲੰਧਰ ਕਮਿਸ਼ਨਰੀ CIA ਸਟਾਫ ਨੇ ਕਾਮਯਾਬੀ ਹਾਸਿਲ ਕੀਤੀ ਔਰ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ ਕਿ ਇਹ ਕਿਸ ਤਰ੍ਹਾਂ ਐਕਟਿਵ ਸੀਗੇ। ਹਾਲਾਂਕਿ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਸੀ, ਵੱਡੀ ਇਨਫੋਰਮੇਸ਼ਨ ਸੀ, ਟਰੈਪ ਲਾਇਆ ਗਿਆ ਔਰ ਟਰੈਪ ਲਾਉਣ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇਹਨਾਂ ਦਾ ਹੋਰ ਵੀ ਵੱਡਾ ਨੈਕਸਸ ਹੈ ਜੋ ਕਿ ਜਲਦ ਹੀ ਹੋਰ ਵੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਣੇ ਨੇ। 3 ਆਪਰੇਟਿਵ ਕਾਬੂ ਕੀਤੇ ਗਏ ਨੇ, ਹਾਲਾਂਕਿ ਪੁੱਛਗਿੱਛ 'ਚ ਕਈ ਖੁਲਾਸੇ ਹੋ ਰਹੇ ਨੇ ਅਤੇ ਇਹਨਾਂ ਦਾ ਜਿਹੜਾ ਮਾਸਟਰ ਮਾਇੰਡ ਹੈ ਪੁਲਿਸ ਵੱਲੋਂ ਦੱਸਿਆ ਗਿਆ ਹੈ ਕਿ ਨਵਪ੍ਰੀਤ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਜੋ ਕਿ ਫਿਲਹਾਲ ਟਰਕੀ 'ਚ ਹੈ। ਇਹ ਪੂਰਾ ਨੈਕਸਸ ਕਿਸ ਤਰ੍ਹਾਂ ਚੱਲ ਰਿਹਾ? ਹਾਲਾਂਕਿ ਇਹ ਉਹੀ ਨੈਕਸਸ ਹੈ, ਦਿੱਲੀ ਪੁਲਿਸ ਨੇ 2021 ਦੇ ਵਿੱਚ ਵੱਡੀ ਖੇਪ ਜਿਹੜੀ ਹੈ ਉਹ ਫੜੀ ਗਈ ਸੀ, ਉਹਦੇ ਵਿੱਚ ਵੀ ਜਿਹੜਾ ਇਹ ਮੇਨ ਕਿੰਗ ਪਿਨ ਹੈ ਉਹ ਇਨਵੋਲਵ ਸੀਗਾ। ਅਤੇ ਹੁਣ ਪੰਜਾਬ ਪੁਲਿਸ ਵੱਲੋਂ ਇੱਕ ਸਫਲਤਾ ਹਾਸਿਲ ਕੀਤੀ ਹੈ, 48 ਕਿਲੋ ਹੀਰੋਇਨ ਦੇ ਨਾਲ 21 ਲੱਖ ਕੈਸ਼ ਮਸ਼ੀਨ ਜਿਹੜੀ ਹੈਗੀ ਹੈ ਨੋਟ ਗਿਰਨ ਦੀ, ਇਸ ਦੇ ਨਾਲ ਲਗਜ਼ਰੀ ਗੱਡੀਆਂ ਵੀ ਰਿਕਵਰ ਕੀਤੀ ਗਈ ਹੈ। ਇਹਨਾਂ ਦੀ ਮੋਟੋਸ ਆਪਰਾਂਡੀ ਕੀ ਹੁੰਦੀ ਸੀ ਜਿਹੜੀ ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਇਹ ਟਰਾਂਸ ਬਾਰਡਰ ਜਿਹੜਾ ਇਰਾਨ, ਅਫਗਾਨਿਸਤਾਨ, ਟਰਕੀ, ਕੈਨੇਡਾ, ਪਾਕਿਸਤਾਨ, ਇਹਨਾਂ ਦੇ ਸਾਰਿਆਂ ਤੇ ਤਾਰ ਜੁੜੇ ਹੋਏ ਨੇ ਔਰ ਇੱਕ ਵੱਡਾ ਨੈਕਸਸ ਕੰਮ ਕਰ ਰਿਹਾ ਡਰੱਗ ਤਸਕਰੀ ਦਾ। ਕਿਸ ਤਰ੍ਹਾਂ ਇਹ ਕੰਮ ਕਰ ਰਿਹਾ? ਇਹਨਾਂ ਦੇ ਵੱਖ ਵੱਖ ਜਿਹੜੇ ਸਪਲਾਇਰਸ ਨੇ, ਇੱਕ ਟਰਾਂਸ ਬਾਰਡਰ ਜਿਹੜੀ ਸਪਲਾਈ ਹੁੰਦੀ ਹੈ, ਉਸ ਤੋਂ ਬਾਅਦ ਵੱਖ ਵੱਖ ਜਿਹੜੀ ਗੱਡੀਆਂ ਤੇ ਨੰਬਰ ਪਲੇਟਸ ਜਾਲੀ ਲਾ ਕੇ ਔਰ ਲਗਜ਼ਰੀ ਗੱਡੀਆਂ ਤੇ, ਔਰ ਇਹਦੇ ਵਿੱਚ ਇੱਕ ਮਹਿਲਾ ਵੀ ਕਾਬੂ ਕੀਤੀ ਗਈ ਹੈ ਜੋ ਕਿ ਕਾਫੀ ਇਹਦੇ ਵਿੱਚ ਅਹਿਮ ਰੋਲ ਦਾ ਦੱਸਿਆ ਗਿਆ ਹੈ ਕਿ ਉਹਦੀ ਮਦਦ ਨਾਲ ਕਾਫੀ ਚੀਜ਼ਾਂ ਨੂੰ ਲੈ ਕੇ ਇਹ ਸਪਲਾਈ ਤੇ ਜਿਹੜਾ ਹੈਗਾ ਉਹ ਕਰਦੇ ਸੀਗੇ, ਬਾਰਡਰਸ ਏਰੀਆ ਤੇ ਜਿਹੜਾ ਲਾ ਕੇ ਅੱਗੇ ਸਪਲਾਈ ਕਰਦੇ। ਇੱਕ ਵੱਡਾ ਨੈਕਸਸ ਜਿਹੜਾ ਉਹ ਪੁਲਿਸ ਨੇ ਬ੍ਰੇਕਡਾਊਨ ਕੀਤਾ ਔਰ ਕਿਸ ਤਰ੍ਹਾਂ ਇਹ ਨੈਕਸਸ ਚੱਲ ਰਿਹਾ ਸੀਗਾ, ਕਿੱਥੇ ਕਿੱਥੇ ਸਪਲਾਈ ਹੋ ਰਹੀ ਸੀ, ਇਹ ਕਿਹਨੂੰ ਕਿਹਨੂੰ ਜਾ ਰਹੀ ਸੀ ਪੰਜਾਬ ਦੇ ਨਾਲ ਨਾਲ, ਕਿਉਂਕਿ ਦੱਸਿਆ ਜਾ ਰਿਹਾ ਹੁਣ ਤੱਕ ਦੀ ਗੱਲ ਸਾਹਮਣੇ ਆਈ ਹੈ ਕਿ ਗੁਜਰਾਤ ਦੇ ਵਿੱਚ ਸੀ ਪੋਰਟ ਦੇ ਜ਼ਰੀਏ ਜੰਮੂ ਕਸ਼ਮੀਰ ਦੇ ਜਿਹੜੇ ਲਿੰਕ ਸਾਹਮਣੇ ਆ ਰਹੇ ਨੇ ਔਰ ਪੰਜਾਬ 'ਚ ਕਿਸ ਤਰ੍ਹਾਂ ਨੈਕਸਸ ਕੰਮ ਕਰ ਰਿਹਾ ਸੀਗਾ, ਕਿਸ ਤਰ੍ਹਾਂ ਲੈ ਕੇ ਆਉਂਦੇ ਸੀਗੇ, ਬਹੁਤ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਲਗਾਤਾਰ ਜਲੰਧਰ ਕਮਿਸ਼ਨਰੀ CIA ਸਟਾਫ ਨੇ ਕਾਮਯਾਬੀ ਹਾਸਿਲ ਕੀਤੀ ਔਰ ਖੁਲਾਸੇ ਕਰਦੇ ਨਜ਼ਰ ਆ ਰਹੇ ਨੇ ਕਿ ਇਹ ਕਿਸ ਤਰ੍ਹਾਂ ਐਕਟਿਵ ਸੀਗੇ। ਹਾਲਾਂਕਿ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਸੀ, ਵੱਡੀ ਇਨਫੋਰਮੇਸ਼ਨ ਸੀ, ਟਰੈਪ ਲਾਇਆ ਗਿਆ ਔਰ ਟਰੈਪ ਲਾਉਣ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਇਹਨਾਂ ਦਾ ਹੋਰ ਵੀ ਵੱਡਾ ਨੈਕਸਸ ਹੈ ਜੋ ਕਿ ਜਲਦ ਹੀ ਹੋਰ ਵੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਣੇ ਨੇ।